सरफरोशी की तमन्ना अब हमारे दिल में है, देखना है जोर कितना बाजुए कातिल में है। सत श्री अकाल, मैं सतिंदर सत्ती। आजकल कर रहे हैं शहीद आजम सरदार भगत सिंह दी। 3 मार्च 1931 का दिन मंगलवार, लाहौर जेल विच लगातार नारियां दी आवाज, इनकलाब जिंदाबाद, इनकलाब जिंदाबाद, इनकलाब जिंदाबाद। जंजीरां विच चकड़िया होया एक सरदार सूरमा अपनी मां कोल खड़ा है, जिसनू अपीलां ते दलीलां तहत फांसी दी सजा मुकर्रर हो चुकी है, ते ओ इस दुनिया उत्ते सिर्फ 21 दिन दा मेहमान है। उस सूरमे दी अपनी मां विद्यावती दे नाल आखरी मुलाकात। कहिंदे ने कि जे बच्चे मां तो एक पल लई भी दूर हो जान तां मां दा दिल हौकियां नाल भर जांदा है। पर ए मां किस मिट्टी दी बनी है जो अपने पुत नूं आखरी वार मिलन ते आई है, हौसला दे रही है, ते ओ पुत भी पता नहीं किस मिट्टी दा बनया है, जो अपनी मां नूं यही कह रहा है कि देखी मां टोली ना, किते लोग ए ना कह देन कि भगत सिंह दी मां अज कमजोर पै गई, ते कह रहा है कि मेरे जान दा दुख ना करी मां, मैं इस दुनिया ते फिर जन्म लैन आवांगा। मां दा हौसला होर मजबूत हो गया ते अपने पुत्र अगे अपनी एक आखरी ख्वाहिश रखी। ओ ख्वाहिश की सी कि पुत्र, मैं तेरे मुंह तो आखरी वार इनकलाब जिंदाबाद दा नारा सुनना चाहनी हाँ। भगत सिंह ने इनकलाब जिंदाबाद दा नारा लाया तो उसके नाल नाल उसके सारे साथियों ने भी नारे लाए। इनकलाब जिंदाबाद दे नारियां नाल पूरी तरह जेल गूंज उठी। तेज दे नाल ही एक मां दी अपने पुत्र दे नाल आखरी मुलाकात भी खत्म हो गई। कौन सी है नौजवान भगत सिंह? ए ता 35 करोड़ हिंदुस्तानिया नू आजाद देखन दा सुपना लैन वाला एक आम जिहा नागरिक सी। कौन उतार पाएगा शहीद आजम, तेरा कर्ज तो पूरे हिंदुस्तान पे है। दुसांझ लिखूं भी तो क्या लिखूं, मेरा हर लफ्ज तेरे ही ईमान पे है। लहू अपने से सींचा आजादी का पौधा, तेरा जादू हर इंसान पे है। कहां कहां से मिटाएगी गोरी सरकार, भगत सिंह का नाम तो हर जुबान पे है। इन्हां नारियां दी गूंज थोड़ी धुंधली पई, तमां दी सोच अज तो 24 साल पिछे चली गई। 28 सितंबर 1907 दिन शनिवार, चक नंबर 105 GB बंगा पाकिस्तान, पिंड जरनवाला तहसील जो के लालपुर डिस्ट्रिक्ट विच सी। इस सूरमे दा इस जगह ते जन्म होया। जिस दिन जन्म होया उसे दिन ही बाप किशन सिंह, चाचा अजीत सिंह ते चाचा स्वरण सिंह जेल तो बाहर रिहा होके घर आए। तां घरदिआं ने इस नूं नाम दिता भगत सिंह, जिस दा मतलब सी भागां वाला। भगत सिंह की मां विद्यावती नूं लग्या कि जीवन भगत सिंह ही है, उसकी जिंदगी ते सारियां आसां भी उसनूं भगत सिंह तो लभन लग पईआं। भगत सिंह दा जद्दी पिंड खटखट कलां सी। भगत सिंह दा दादा सरदार अर्जुन सिंह बहुत वड्डा देश भगत सी। बाप सरदार किशन सिंह ते चाचा अजीत सिंह गदर लायर दे मैंबर सन, ते जिसकी अगवाई करतार सिंह सराबा ते हरदयाल कर रहे सन। चाचा स्वरण सिंह जिसनू जंगे आजादी की लड़ाई करके जेल जाना पिया, उसनू जेल विच ही बहुत तसीहे दिते गए, जिस करके उसनू तपतिक की बीमारी हो गई। ते जेल तो जदों वापस अपने घर आया ते घर आके उसकी मौत हो गई। चाचा अजीत सिंह उत्ते भी पुलिस मुकदमे होण करके वह जेल विचों फरार होके आया, ते उसनू देश तो बाहर जाना पिया। अजीत सिंह अपनी घरवाली हरनाम कौर नू बाकी परिवार आसरे छड़ के चला गया।
ਉਹ ਬਾਹਰੋਂ ਵੀ ਗਦਰ ਪਾਰਟੀ ਅਤੇ ਲਾਲਾ ਲਾਜਪਤ ਰਾਏ ਨੂੰ ਮਦਦ ਭੇਜਦਾ ਰਹਿੰਦਾ ਸੀ। ਭਗਤ ਸਿੰਘ ਦਾ ਬਾਪ, ਜੋ ਕਿ ਲਾਲਾ ਲਾਜਪਤ ਰਾਏ ਦਾ ਬਹੁਤ ਕਰੀਬੀ ਸੀ, ਹਮੇਸ਼ਾ ਉਹਨਾਂ ਦੇ ਨਾਲ ਜੰਗੇ ਆਜ਼ਾਦੀ ਲਈ ਗਦਰ ਲਹਿਰ ਨਾਲ ਜੁੜਿਆ ਰਿਹਾ ਅਤੇ ਆਰਥਿਕ ਤੌਰ 'ਤੇ ਵੀ ਲਾਲਾ ਜੀ ਨੂੰ ਹਮੇਸ਼ਾ ਹੀ ਮਦਦ ਕੀਤੀ ਉਸਨੇ। ਸਰਾਈ ਜੱਟ ਸਿੱਖ ਸੰਧੂ ਪਰਿਵਾਰ ਦੀਆਂ ਰਗਾਂ ਵਿੱਚ ਜਿਵੇਂ ਖੂਨ ਨਹੀਂ ਅੱਗ ਦੌੜ ਰਹੀ ਸੀ। ਇੰਝ ਲੱਗਦਾ ਸੀ ਜਿਵੇਂ ਸਾਰਾ ਖਾਨਦਾਨ ਜੰਮਿਆ ਹੀ ਵਤਨ ਤੋਂ ਕੁਰਬਾਨ ਹੋਣ ਲਈ ਹੈ। ਭਗਤ ਸਿੰਘ ਬਚਪਨ ਤੋਂ ਹੀ ਆਪਣੇ ਪਰਿਵਾਰ ਦੇ ਵਾਂਗ ਵਤਨ ਪ੍ਰਸਤ ਹੋ ਗਿਆ ਸੀ। ਉਹ ਗਦਰ ਲਹਿਰ, ਲਾਲਾ ਲਾਜਪਤ ਰਾਏ ਅਤੇ ਕਰਤਾਰ ਸਿੰਘ ਸਰਾਭੇ ਤੋਂ ਬਹੁਤ ਪ੍ਰਭਾਵਿਤ ਸੀ, ਜਿਸ ਕਰਕੇ ਉਹ ਸਰਾਭੇ ਨੂੰ ਆਪਣਾ ਵੱਡਾ ਵੀਰ ਅਤੇ ਲਾਲਾ ਜੀ ਨੂੰ ਆਪਣਾ ਪਿਤਾ ਮੰਨਦਾ ਸੀ ਅਤੇ ਆਪਣੀ ਜੇਬ ਵਿੱਚ ਹਰ ਵਕਤ ਕਰਤਾਰ ਸਿੰਘ ਸਰਾਭੇ ਦੀ ਤਸਵੀਰ ਅਤੇ ਆਪਣੇ ਦਿਲ 'ਚ ਲਾਲਾ ਜੀ ਦੇ ਵਿਚਾਰ ਰੱਖਦਾ ਸੀ। 13 ਅਪ੍ਰੈਲ 1919 ਵਿਸਾਖੀ ਦਾ ਦਿਨ, ਅੰਮ੍ਰਿਤਸਰ ਦਾ ਜਲਿਆਂਵਾਲਾ ਬਾਗ, ਜੋ ਕਿੰਨੇ ਹੱਥੇ ਲੋਕਾਂ ਦੇ ਖੂਨ ਨਾਲ ਲੱਥ ਪੱਥ ਹੋ ਚੁੱਕਾ ਸੀ। ਭਗਤ ਸਿੰਘ ਉੱਥੇ ਜਾਣ ਤੋਂ ਆਪਣੇ ਆਪ ਨੂੰ ਰੋਕ ਨਾ ਸਕਿਆ। ਸਕੂਲ ਤੋਂ ਸਿੱਧਾ ਜਲਿਆਂਵਾਲੇ ਬਾਗ ਪਹੁੰਚਿਆ। 12 ਸਾਲਾਂ ਦਾ ਇਹ ਮਾਸੂਮ ਬੱਚਾ ਆਪਣੇ ਵਤਨ ਦੇ ਲੋਕਾਂ ਦਾ ਖੂਨ ਦੇਖ ਕੇ ਹੈਰਾਨ ਰਹਿ ਗਿਆ। ਖੂਨ ਖੋਲਣ ਲੱਗ ਪਿਆ ਇਸ ਮਾਸੂਮ ਬੱਚੇ ਦਾ। ਬਚਪਨ ਦੀ ਮਾਸੂਮੀਅਤ ਇੱਕ ਖਤਰਨਾਕ ਕ੍ਰਾਂਤੀਕਾਰੀ ਦਾ ਰੂਪ ਧਾਰਨ ਕਰ ਚੁੱਕੀ ਸੀ ਅਤੇ ਉਸ ਦਿਨ ਤੋਂ ਹੀ ਭਗਤ ਸਿੰਘ ਨੂੰ ਗੋਰੀ ਚਮੜੀ ਵਾਲੇ ਲੋਕਾਂ ਤੋਂ ਨਫ਼ਰਤ ਹੋ ਗਈ ਸੀ। ਜਿਸ ਦਿਨ ਮੇਰੇ ਸਿਰ 'ਤੇ ਕਿਸੀ ਅੰਗਰੇਜ਼ ਕੇ ਕਤਲ ਕਾ ਇਲਜ਼ਾਮ ਹੋਗਾ, ਸਮਝ ਲੈਣਾ ਕਿ ਮੇਰੀ ਤਰਫ ਸੇ ਜਲਿਆਂਵਾਲੇ ਬਾਗ ਕਾ ਇੰਤਕਾਮ ਹੋਗਾ। ਜਦੋਂ ਮਾਂ ਨੂੰ ਪਤਾ ਲੱਗਾ ਕਿ ਭਗਤ ਜਲਿਆਂਵਾਲੇ ਬਾਗ ਗਿਆ ਤਾਂ ਉਸਨੇ ਪੁੱਛਿਆ ਕਿ ਤੂੰ ਉੱਥੇ ਇਕੱਲਾ ਕੀ ਕਰਨ ਗਿਆ ਸੀ ਤਾਂ ਬਹੁਤ ਹੀ ਪਿਆਰ ਨਾਲ ਅਤੇ ਭੋਲੇਪਨ ਨਾਲ ਭਗਤ ਸਿੰਘ ਨੇ ਜਵਾਬ ਦਿੱਤਾ ਕਿ ਨਹੀਂ, ਮੇਰੇ ਦੋਸਤ ਮੇਰੇ ਨਾਲ ਸੀ। ਅਤੇ ਨਾਲ ਹੀ ਕਰਤਾਰ ਸਿੰਘ ਸਰਾਭੇ ਦੀ ਤਸਵੀਰ ਆਪਣੀ ਜੇਬ ਵਿੱਚੋਂ ਕੱਢ ਕੇ ਆਪਣੀ ਮਾਂ ਨੂੰ ਵਿਖਾ ਦਿੱਤੀ। ਭਗਤ ਸਿੰਘ ਉਸ ਦਿਨ ਤੋਂ ਬਾਅਦ ਕੋਈ ਬੱਚਾ ਨਹੀਂ ਸੀ ਰਿਹਾ, ਉਸਦੀ ਸੋਚ ਜਵਾਨ ਹੋ ਚੁੱਕੀ ਸੀ। ਇੱਕ ਵਾਰ ਭਗਤ ਸਿੰਘ ਖੇਤ ਵਿੱਚ ਛੋਟੇ ਛੋਟੇ ਡੱਕੇ ਗੱਡ ਰਿਹਾ ਸੀ। ਜਦੋਂ ਉਸਦੇ ਬਾਪ ਨੇ ਪੁੱਛਿਆ ਕੀ ਕਰ ਰਿਹਾ ਹੈ ਤਾਂ ਮਾਸੂਮ ਚਿਹਰੇ 'ਤੇ ਪਿੱਛੇ ਇੱਕ ਕ੍ਰਾਂਤੀਕਾਰੀ ਸੋਚ ਨੇ ਇਹ ਜਵਾਬ ਦਿੱਤਾ, ਬਾਪੂ ਮੈਂ ਆਪਣੇ ਖੇਤ ਵਿੱਚ ਦੰਬੂਕਾਂ ਯਾਨੀ ਕਿ ਬੰਦੂਕਾਂ ਬੀਜ ਰਿਹਾ ਜਿਨ੍ਹਾਂ ਨਾਲ ਮੈਂ ਗੋਰਿਆਂ ਨੂੰ ਮਾਰੂੰਗਾ। ਬੀਜ ਬੰਦੂਕਾਂ ਬਦਲੇ ਵਾਲੀ ਖਾਦ ਮੈਂ ਪਾ ਦੇਣੀ, ਫਲ ਲੱਗੂਗਾ ਜਦ ਵੀ ਮੈਂ ਸਰਕਾਰ ਹਿਲਾ ਦੇਣੀ। 20 ਫਰਵਰੀ 1921 ਨੂੰ ਗੁਰਦੁਆਰਾ ਨਨਕਾਣਾ ਸਾਹਿਬ ਬਹੁਤ ਸਾਰੇ ਨਿਹੱਥੇ ਲੋਕਾਂ ਦੀ ਜਾਨ ਲੈ ਲਈ ਗਈ ਤਾਂ ਕੁਝ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ। ਉਦਨ ਭਗਤ ਸਿੰਘ 14 ਸਾਲ ਦਾ ਸੀ ਤਾਂ ਉਹ ਪਿੰਡ ਦੇ ਲੋਕਾਂ ਦੇ ਵਿੱਚ ਸ਼ਾਮਿਲ ਸੀ ਜੋ ਲੋਕ ਵਿਰੋਧ ਕਰਨ ਵਾਲੇ ਲੋਕਾਂ ਦਾ ਸਾਥ ਦੇ ਰਹੇ ਸਨ। 1923 ਵਿੱਚ ਭਗਤ ਸਿੰਘ ਨੇ ਨੈਸ਼ਨਲ ਕਾਲਜ ਲਾਹੌਰ ਵਿੱਚ ਐਡਮਿਸ਼ਨ ਲਈ। ਉਹ ਪੜ੍ਹਾਈ 'ਚ ਬਹੁਤ ਤੇਜ਼ ਸੀ, ਪ੍ਰੋਗਰਾਮਾਂ 'ਚ ਹਰ ਜਗ੍ਹਾ 'ਤੇ ਡਰਾਮਿਆਂ 'ਚ ਹਿੱਸਾ ਲੈਂਦਾ, ਵਤਨ ਪ੍ਰਸਤੀ ਦੇ ਗੀਤ ਗਾਉਂਦਾ ਰਹਿੰਦਾ। ਉਹਦਾ ਮਨਪਸੰਦ ਗਾਣਾ ਸੀ ਮੇਰਾ ਰੰਗ ਦੇ ਬਸੰਤੀ ਚੋਲਾ ਨੀ ਮਾਏ, ਰੰਗ ਦੇ ਬਸੰਤੀ ਚੋਲਾ, ਅਤੇ ਜਾਂ ਫਿਰ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ। ਇਸ ਦੇ ਇਲਾਵਾ ਭਗਤ ਸਿੰਘ ਨੂੰ ਕਿਤਾਬਾਂ ਪੜ੍ਹਨ ਦਾ, ਸ਼ੇਰੋ ਸ਼ਾਇਰੀ ਦਾ ਵੀ ਬਹੁਤ ਸ਼ੌਕ ਸੀ। ਉਸਦੇ ਕਾਲਜ ਦੇ ਸਾਥੀ ਸਨ ਸੁਖਦੇਵ, ਜੈ ਗੋਪਾਲ, ਜਸ਼ਪਾਲ, ਭਗਤ ਚਰਨ ਵੋਰਾ ਅਤੇ ਉਹਨਾਂ ਦੇ ਨਾਲ ਉਹਨਾਂ ਦੀ ਪਤਨੀ ਦੁਰਗਾਵਤੀ ਦੇਵੀ, ਜਿਸਨੇ ਬਾਅਦ ਵਿੱਚ ਭਗਤ ਸਿੰਘ ਦੇ ਨਾਲ ਆਜ਼ਾਦੀ ਦੀ ਜੰਗ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਲੜਾਈ ਲੜੀ ਸੀ ਔਰ ਸਾਰੇ ਉਸਨੂੰ ਪਿਆਰ ਨਾਲ ਕਹਿੰਦੇ ਸੀ ਦੁਰਗਾ ਭਾਬੀ। ਮੌਤ ਨਾਲ ਜੋ ਹੋ ਗਿਆ ਪਿਆਰ ਤੇਰੇ ਲਾਲ ਨੂੰ, ਚੜਿਆ ਏ ਖੂਨ ਦਾ ਸ਼ਿੰਗਾਰ ਤੇਰੇ ਲਾਲ ਨੂੰ, ਹੋਣਗੇ ਬਰਾਤੀ ਜੋ ਆਜ਼ਾਦੀ ਦੇ ਦੀਵਾਨੇ ਨੇ, ਲਾਊਗੀ ਸ਼ਗਨ ਸਰਕਾਰ ਤੇਰੇ ਲਾਲ ਨੂੰ। ਚੰਦਰਸ਼ੇਖਰ ਆਜ਼ਾਦ ਨੂੰ ਪੈਸਿਆਂ ਦੀ ਜ਼ਰੂਰਤ ਸੀ ਜੋ ਕਿ ਉਸਨੇ ਆਜ਼ਾਦੀ ਦੇ ਸੰਗਰਾਮ ਲਈ ਆਪਣੇ ਦੂਸਰੇ ਦਲ ਦੀ ਮਦਦ ਲਈ ਦਿੱਲੀ ਭੇਜਣੇ ਸਨ। ਹਰਦੋਈ ਤੋਂ ਲਖਨਊ ਜਾਣ ਵਾਲੀ ਸਹਾਰਨਪੁਰ ਪੈਸੰਜਰ ਟ੍ਰੇਨ ਉੱਤੇ ਹਮਲਾ ਕਰਕੇ ਅੰਗਰੇਜ਼ਾਂ ਦਾ ਸਰਕਾਰੀ ਖਜ਼ਾਨਾ ਲੁੱਟਣ ਦਾ ਵਿਚਾਰ ਕੀਤਾ। ਆਜ਼ਾਦ, ਭਗਤ ਸਿੰਘ
ਉਸ ਦੇ ਨਾਲ ਸਾਂ। ਗੱਡੀ ਕੋਕਰੀ ਸਟੇਸ਼ਨ ਉੱਤੇ 8:20 'ਤੇ ਪਹੁੰਚੀ। ਬਿਸਮਿਲ, ਅਸ਼ਫਾਕ, ਲਹਿਰੀ ਉਸ ਦੇ ਨਾਲ ਸਾਂ। ਇਹ ਦੂਜੇ ਦਰਜੇ ਵਿੱਚ ਜਾ ਬੈਠੀ। ਗੱਡੀ ਠੀਕ 8:28 'ਤੇ ਚੱਲੀ। ਆਜ਼ਾਦ, ਭਗਤ ਸਿੰਘ ਅਤੇ ਬਾਕੀ ਸਾਥੀ ਨਾਲ ਲੱਗਦੇ ਜੰਗਲ ਵਿੱਚ ਤਿਆਰ ਬੈਠੇ ਸਨ। ਜੰਜੀਰ ਬਿਸਮਿਲ ਨੇ ਖਿੱਚੀ ਅਤੇ ਉਹ ਸਰਕਾਰੀ ਖਜ਼ਾਨਾ ਲੁੱਟਣ ਵਿੱਚ ਕਾਮਯਾਬ ਹੋ ਗਈ। ਖਜ਼ਾਨਾ ਲੁੱਟਣ ਨਾਲ ਉਹਨਾਂ ਨੂੰ ਤਕਰੀਬਨ 8,000 ਰੁਪਏ ਦੀ ਵਸੂਲੀ ਹੋਈ। ਉਹਨਾਂ ਨੇ ਉਹਨਾਂ ਪੈਸਿਆਂ ਦੇ ਨਾਲ ਅਸਲਾ ਖਰੀਦਿਆ, ਪਰਚੇ ਛਪਵਾਏ ਅਤੇ ਬਾਕੀ ਦੇ ਪੈਸੇ ਦਿੱਲੀ ਭੇਜੇ। ਆਜ਼ਾਦ ਨੇ ਉਸ ਰਾਤ ਝਾਂਸੀ ਜਾਣਾ ਸੀ ਤਾਂ ਕਿ ਦਲ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀ ਜ਼ਰੂਰਤ ਦਾ ਪਤਾ ਲੱਗ ਸਕੇ। ਭਗਤ ਸਿੰਘ ਨੇ ਆਜ਼ਾਦ ਨੂੰ ਕੁਝ ਪੈਸੇ ਰੱਖ ਕੇ ਕੋਟ ਖਰੀਦਣ ਦੀ ਸਲਾਹ ਦਿੱਤੀ ਅਤੇ ਆਜ਼ਾਦ ਨੇ ਜਵਾਬ ਦਿੱਤਾ ਕਿ ਉਸਨੂੰ ਕੋਟ ਦੀ ਨਹੀਂ ਬਲਕਿ ਕਾਰਤੂਸ ਦੀ ਜ਼ਰੂਰਤ ਹੈ ਅਤੇ ਕਿਹਾ ਕਿ ਮੇਰਾ ਬਦਨ ਤਕਲੀਫ ਸਹਿ ਸਕਦਾ ਪਰ ਮੈਂ ਆਪਣੇ ਸਾਥੀਆਂ ਦੀ ਤਕਲੀਫ ਬਿਲਕੁਲ ਨਹੀਂ ਸਹਿ ਸਕਦਾ। ਰਾਮ ਪ੍ਰਸਾਦ ਬਿਸਮਿਲ ਦਾ ਟ੍ਰੇਨ 'ਚ ਸ਼ੋਲ ਰਹਿ ਜਾਣ ਕਰਕੇ ਉਹ ਫੜਿਆ ਗਿਆ। ਪੁਲਿਸ ਨੇ ਮਾਰ ਮਾਰ ਕੇ ਉਸ ਦੀ ਚਮੜੀ ਉਧੇੜ ਦਿੱਤੀ ਪਰ ਉਸਨੇ ਆਪਣੇ ਕਿਸੇ ਸਾਥੀ ਦਾ ਨਾਮ ਨਹੀਂ ਦੱਸਿਆ। ਹੌਲੀ ਹੌਲੀ ਉਸ ਦੇ 3 ਸਾਥੀਆਂ ਦਾ ਪਤਾ ਲੱਗ ਗਿਆ। ਉਹਨਾਂ ਵਿੱਚੋਂ 2 ਸਾਥੀ ਫੜੇ ਗਏ। ਬਿਸਮਿਲ, ਅਸ਼ਫਾਕ, ਰੋਸ਼ੇਨ ਅਤੇ ਲਹਿਰੀ ਫੜੇ ਜਾ ਚੁੱਕੇ ਸਨ। ਫਿਰ ਉਹਨਾਂ ਦਾ ਸਾਥੀ ਹੈਦਰ ਵੀ ਫੜਿਆ ਗਿਆ। ਕੋਈ ਗੱਦਾਰ ਸੀ ਜੋ ਉਹਨਾਂ ਦੀ ਖਬਰ ਪੁਲਿਸ ਨੂੰ ਕਰ ਰਿਹਾ ਸੀ। ਆਜ਼ਾਦ ਨੇ ਆਪਣੇ ਸਾਥੀਆਂ ਨੂੰ ਹਵਾਲਾਤ ਤੋਂ ਬਚਾਉਣ ਦੇ ਲਈ ਇੱਕ ਸਕੀਮ ਬਣਾਈ। ਉਹ ਕੱਲ੍ਹ ਰਾਤ ਆਪਣੇ ਸਾਥੀਆਂ ਨੂੰ ਛੁਡਾਏਗਾ ਪਰ ਭਗਤ ਸਿੰਘ ਨੇ ਬਾਅਦ ਵਿੱਚ ਆਜ਼ਾਦ ਨੂੰ ਇਕੱਲਿਆਂ ਕਿਹਾ ਕਿ ਉਹ ਅੱਜ ਰਾਤ ਹੀ ਆਪਣੇ ਸਾਥੀਆਂ ਨੂੰ ਛੁਡਾਉਣਗੇ ਅਤੇ ਉਸ ਪੁਲਿਸ ਮੁਕਾਬਲੇ ਵਿੱਚ ਹੈਦਰ ਨੇ ਆਜ਼ਾਦ ਉੱਤੇ ਚੱਲਣ ਵਾਲੀ ਗੋਲੀ ਆਪਣੇ ਸੀਨੇ ਉੱਤੇ ਲੈ ਲਈ ਅਤੇ ਸ਼ਹੀਦ ਹੋ ਗਿਆ। ਭਗਤ ਸਿੰਘ ਨੂੰ ਲਾਹੌਰ ਤੋਂ ਬਾਹਰ ਭੇਜਿਆ ਜਾਣਾ ਸੀ ਪਰ ਕਿਵੇਂ ਕੀਤੀ ਮਦਦ ਭਾਬੀ ਦੁਰਗਾ ਨੇ ਲਾਹੌਰ ਤੋਂ ਬਾਹਰ ਕੱਢਣ ਦੀ ਭਗਤ ਸਿੰਘ ਦੀ ਆਪਣੇ ਆਪ ਦੇ ਵਿੱਚ ਇੱਕ ਰੋਚਕ ਗੱਲ ਦੱਸਾਂਗੇ ਪਰ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਤੁਸੀਂ ਸੁਣ ਰਹੇ ਹੋ ਦਿਲ ਆਪਣਾ ਪੰਜਾਬੀ ਵਿਦ ਸਤਿੰਦਰ ਸੱਤੀ ਓਨਲੀ ਔਨ ਮਾਈ ਐਫ ਐਮ 94.3 ਜੀਓ ਦਿਲ ਸੇ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਮੈਂ ਸਤਿੰਦਰ ਸੱਤੀ ਔਰ ਤੁਸੀਂ ਸੁਣ ਰਹੇ ਹੋ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਮੇਰੇ ਨਾਲ 94.3 ਮਾਈ ਐਫ ਐਮ 'ਤੇ ਅੱਜ ਕੱਲ੍ਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ। 30 ਅਕਤੂਬਰ 1928 ਨੂੰ ਸਾਈਮਨ ਕਮਿਸ਼ਨ ਲਾਹੌਰ ਆਇਆ ਤਾਂ ਲਾਲਾ ਲਾਜਪਤ ਰਾਏ ਅਤੇ ਭਗਤ ਸਿੰਘ ਦੇ ਸਾਥੀਆਂ ਨੇ ਮਿਲ ਕੇ ਉਸ ਦਾ ਵਿਰੋਧ ਕੀਤਾ। ਭੀੜ ਦੇ ਡਰ ਤੋਂ ਸਕੌਟ ਨੇ ਪੁਲਿਸ ਨੂੰ ਲਾਠੀਚਾਰਜ ਦਾ ਹੁਕਮ ਦਿੱਤਾ ਜਿਸ ਕਰਕੇ ਲਾਲਾ ਲਾਜਪਤ ਰਾਏ ਗੰਭੀਰ ਜ਼ਖਮੀ ਹੋ ਗਏ। 17 ਨਵੰਬਰ 1928 ਨੂੰ ਉਹ ਸ਼ਹੀਦੀ ਪਾ ਗਏ। ਭਗਤ ਸਿੰਘ ਅਤੇ ਉਸਦੇ ਸਾਥੀਆਂ ਨੇ ਲਾਲਾ ਜੀ ਦੀ ਮੌਤ ਦਾ ਪਤਲਾ ਲੈਣ ਲਈ ਸਕੌਟ ਨੂੰ ਮਾਰਨ ਦੀ ਸਾਜਿਸ਼ ਰਚੀ। 17 ਦਸੰਬਰ 1928 ਨੂੰ ਭਗਤ ਸਿੰਘ, ਆਜ਼ਾਦ ਅਤੇ ਉਸਦੇ 4 ਹੋਰ ਸਾਥੀ ਸਕੌਟ ਨੂੰ ਮਾਰਨ ਲਈ ਖੜ੍ਹੇ ਸਨ ਪਰ ਉਸ ਦਿਨ ਸਕੌਟ ਦੀ ਬਜਾਏ ਪੁਲਿਸ ਦਾ ਇੱਕ ਅਸਿਸਟੈਂਟ ਸੁਪਰੀਡੈਂਟੈਂਟ ਡਿਸਟ੍ਰਿਕਟ ਪੁਲਿਸ ਹੈੱਡਕੁਆਰਟਰ ਲਾਹੌਰ ਤੋਂ ਨਿਕਲ ਰਿਹਾ ਸੀ ਤਾਂ ਭਗਤ ਸਿੰਘ ਅਤੇ ਉਸਦੇ ਸਾਥੀਆਂ ਨੇ ਉਸਦੇ ਸੀਨੇ ਗੋਲੀਆਂ ਮਾਰ ਦਿੱਤੀਆਂ। ਇਸ ਕਾਂਡ ਤੋਂ ਬਾਅਦ ਸਾਰਾ ਗਰੁੱਪ DAV ਕਾਲਜ ਦੇ ਰਸਤੇ ਤੋਂ ਬਚ ਕੇ ਨਿਕਲਿਆ। ਇੱਕ ਸਿਪਾਹੀ ਚਰਨ ਸਿੰਘ ਜੋ ਕਿ ਉਹਨਾਂ ਦਾ ਪਿੱਛਾ ਕਰ ਰਿਹਾ ਸੀ, ਆਜ਼ਾਦ ਨੇ ਉਸਨੂੰ ਵੀ ਗੋਲੀ ਮਾਰ ਕੇ ਮਾਰ ਦਿੱਤਾ। 19 ਦਸੰਬਰ 1928 ਨੂੰ ਸੁਖਦੇਵ ਨੇ ਦੁਰਗਾ ਭਾਬੀ ਦੀ ਮਦਦ ਦੇ ਨਾਲ ਭਗਤ ਸਿੰਘ ਨੂੰ ਲਾਹੌਰ ਤੋਂ ਬਾਹਰ ਕੱਢਿਆ। ਭਗਤ ਸਿੰਘ ਇੱਕ ਅੰਗਰੇਜ਼ ਦੇ ਰੂਪ ਵਿੱਚ ਟ੍ਰੇਨ ਤੱਕ ਪਹੁੰਚਿਆ। ਦੁਰਗਾ ਭਗਤ ਸਿੰਘ ਦੇ ਨਾਲ ਉਸਦੀ ਪਤਨੀ ਵਜੋਂ ਗਈ ਅਤੇ ਸੁਖਦੇਵ ਉਸਦਾ ਨੌਕਰ ਬਣ ਕੇ ਗਿਆ ਅਤੇ ਉਹਨਾਂ ਦੇ ਨਾਲ ਇੱਕ ਛੋਟਾ ਬੱਚਾ ਵੀ ਸੀ। ਭਗਤ ਸਿੰਘ ਲਾਹੌਰ ਤੋਂ ਕਲਕੱਤਾ ਚਲਾ ਗਿਆ। ਉਸ ਤੋਂ ਬਾਅਦ ਕਲਕੱਤਾ ਛੱਡ ਕੇ ਆਗਰਾ ਜਾਣਾ ਪੈਣਾ ਸੀ ਭਗਤ ਸਿੰਘ ਨੂੰ, ਕਿਉਂਕਿ ਆਜ਼ਾਦ ਨੇ ਆਗਰਾ ਦੀ ਹਿੰਗ ਮੰਡੀ ਵਿੱਚ ਬੈਠਕ ਰੱਖੀ ਸੀ। ਸਰਕਾਰ ਦੋ ਨਵੇਂ ਬਿੱਲ ਪਾਸ ਕਰਨ ਜਾ ਰਹੀ ਸੀ, ਪਬਲਿਕ ਸੇਫਟੀ ਬਿੱਲ ਅਤੇ ਟ੍ਰੇਡ ਡਿਸਪਿਊਟ ਬਿੱਲ। ਦੋਵੇਂ ਹੀ ਕਾਨੂੰਨ ਰਾਇਲ ਐਕਟ ਦੀ ਤਰ੍ਹਾਂ ਸਨ, ਜਿਸ ਦਾ ਨਤੀਜਾ ਸੀ ਚੱਲਿਆਂ ਵਾਲੇ ਬਾਗ ਦਾ ਕਾਂਡ। ਇੱਕ ਦਾ ਮਕਸਦ ਸੀ ਕਿ ਦੇਸ਼ ਦੀ ਆਵਾਜ਼ ਨੂੰ ਹਮੇਸ਼ਾ ਲਈ ਦਬਾ ਦੇਣਾ, ਕਿਸੇ ਨੂੰ ਵੀ ਕਿਤੇ ਵੀ ਅਰੈਸਟ ਕਰਕੇ ਜੇਲ੍ਹ ਵਿੱਚ ਪਹੁੰਚਾ ਦਿੱਤਾ ਜਾਵੇਗਾ। ਨਾ ਵਾਰੰਟੀ ਦੀ ਜ਼ਰੂਰਤ ਹੋਵੇਗੀ, ਨਾ ਮੁਕੱਦਮੇ ਦੀ।
ਅਤੇ ਦੂਸਰੇ ਦਾ ਮਕਸਦ ਸੀ ਮਜ਼ਦੂਰਾਂ ਤੋਂ ਹੜਤਾਲ ਕਰਨ ਦਾ ਹੱਕ ਖੋ ਲੈਣਾ। ਜਿਸ ਤਰ੍ਹਾਂ ਇੰਡਸਟਰੀ ਵੱਧ ਰਹੀ ਸੀ ਦੇਸ਼ ਦੇ ਪੂੰਜੀਪਤੀ ਅਤੇ ਅੰਗਰੇਜ਼ਾਂ ਦਾ ਨਫ਼ਾ ਸਾਂਝਾ ਹੁੰਦਾ ਜਾ ਰਿਹਾ ਸੀ। ਲੋਕਲ ਸਾਥੀਆਂ ਨੂੰ ਖੁਸ਼ ਕਰਨ ਲਈ ਇਸ ਜ਼ਾਲਿਮ ਸਰਕਾਰ ਨੇ ਇਹ ਬਿੱਲ ਪੇਸ਼ ਕੀਤੇ ਸਨ। ਭਗਤ ਸਿੰਘ ਨੇ ਪ੍ਰਣ ਕੀਤਾ ਕਿ ਉਹ ਕਿਸੇ ਵੀ ਹਾਲਤ 'ਚ ਇਹ ਬਿੱਲ ਪੇਸ਼ ਨਹੀਂ ਕਰਨ ਦੇਵੇਗਾ। 8 ਅਪ੍ਰੈਲ 1929 ਨੂੰ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਪਬਲਿਕ ਗੈਲਰੀ ਤੋਂ ਅਸੈਂਬਲੀ ਚੈਂਬਰ ਉੱਤੇ 2 ਬੰਬ ਸੁੱਟੇ, ਜਿਸ ਦਾ ਮਕਸਦ ਕਿਸੇ ਨੂੰ ਮਾਰਨਾ ਨਹੀਂ ਸੀ ਬਲਕਿ ਆਪਣੀ ਆਵਾਜ਼ ਨੂੰ ਆਮ ਲੋਕਾਂ ਤੱਕ ਪਹੁੰਚਾਉਣਾ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਸਰਕਾਰ ਬੈਰੀ ਹੈ। ਅੰਗਰੇਜ਼ਾਂ ਦੇ ਕੰਨ ਖੋਲ੍ਹਣ ਲਈ ਧਮਾਕੇ ਦੀ ਜ਼ਰੂਰਤ ਸੀ। ਭਗਤ ਸਿੰਘ ਅਤੇ ਬਟੁਕੇਸ਼ਵਰ ਉੱਥੋਂ ਭੱਜੇ ਨਹੀਂ ਬਲਕਿ ਕੁਝ ਪਰਚੇ ਜਿਨ੍ਹਾਂ ਵਿੱਚ ਸਰਕਾਰ ਦੁਆਰਾ ਲੋਕਾਂ ਉੱਤੇ ਹੋ ਰਹੇ ਜ਼ੁਲਮ ਦੇ ਖਿਲਾਫ਼ ਲਿਖਿਆ ਸੀ ਉੱਥੇ ਸੁੱਟਦੇ ਰਹੇ ਅਤੇ ਨਾਲ ਹੀ ਇਨਕਲਾਬ ਜ਼ਿੰਦਾਬਾਦ ਅਤੇ ਬੰਦੇ ਮਾਤਰਮ ਦੇ ਨਾਅਰੇ ਲਾਉਂਦੇ ਰਹੇ ਅਤੇ ਦੋਵਾਂ ਆਜ਼ਾਦੀ ਦੇ ਦੀਵਾਨਿਆਂ ਨੇ ਪੁਲਿਸ ਤੋਂ ਗ੍ਰਿਫਤਾਰੀ ਪਵਾ ਲਈ। ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਉੱਤੇ ਮੁਕੱਦਮਾ ਚੱਲਿਆ ਅਤੇ ਇਸ ਕਾਂਡ ਤੋਂ ਬਾਅਦ ਉਹਨਾਂ ਦੀ ਫੈਮਿਲੀ ਤੱਕ ਨੂੰ ਵੀ ਉਹਨਾਂ ਦੇ ਨਾਲ ਮਿਲਣ ਦਾ ਹੁਕਮ ਨਾ ਦਿੱਤਾ ਗਿਆ। ਕੋਰਟ ਵਿੱਚ ਲੋਕਾਂ ਦੀ ਤਾਦਾਦ ਵਧਣ ਲੱਗੀ ਅਤੇ ਭਗਤ ਸਿੰਘ ਦਾ ਇਹ ਕੇਸ ਕੌਮੀ ਮੁੱਦਾ ਬਣ ਚੁੱਕਿਆ ਸੀ। ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਨੇ ਫੈਸਲਾ ਕੀਤਾ ਕਿ ਉਹ ਆਪਣਾ ਪੱਖ ਆਪ ਰੱਖਣਗੇ, ਉਹ ਆਪਣਾ ਕੇਸ ਆਪ ਲੜਨਗੇ ਅਤੇ ਸਰਕਾਰ ਦੀ ਕੋਰਟ ਵਿੱਚ ਸਰਕਾਰ ਦੀ ਹੀ ਧੱਕੇਸ਼ਾਹੀ ਦੀ ਨੀਤੀ ਨੂੰ ਲੋਕਾਂ ਦੇ ਸਾਹਮਣੇ ਬਿਲਕੁਲ ਜਗ ਜ਼ਾਹਿਰ ਕਰਨਗੇ। ਆਮ ਲੋਕਾਂ ਦੀ ਨਜ਼ਰ ਵਿੱਚ ਭਗਤ ਸਿੰਘ ਅਸਲ ਜ਼ਿੰਦਗੀ ਦਾ ਹੀਰੋ ਬਣ ਚੁੱਕਿਆ ਸੀ। ਲੋਕਾਂ ਵੱਲੋਂ ਭਗਤ ਸਿੰਘ ਨੂੰ ਇੰਨੀ ਸਪੋਰਟ ਮਿਲਦੀ ਦੇਖ ਕੇ ਅੰਗਰੇਜ਼ੀ ਹਕੂਮਤ ਨੇ ਡਰਦਿਆਂ ਹੋਇਆਂ ਭਗਤ ਸਿੰਘ ਅਤੇ ਬੀਕੇ ਦੱਤ ਨੂੰ ਦਿੱਲੀ ਜੇਲ੍ਹ ਵਿੱਚ ਭੇਜ ਦਿੱਤਾ। ਤਾਂ ਦਿੱਲੀ ਜੇਲ੍ਹ ਵਿੱਚ ਭਗਤ ਸਿੰਘ ਦੇ ਮਾਂ ਪਿਓ ਉਸਨੂੰ ਮਿਲਣ ਲਈ ਆਏ। ਅੰਗਰੇਜ਼ਾਂ ਨੇ ਦੇਖਿਆ ਕਿ ਸਾਰੇ ਕ੍ਰਾਂਤੀਕਾਰੀਆਂ ਦਾ ਆਪਸ ਵਿੱਚ ਬਹੁਤ ਹੀ ਜ਼ਿਆਦਾ ਏਕਾ ਹੈ, ਜਿਸ ਕਰਕੇ ਸਰਕਾਰ ਨੂੰ ਉਹਨਾਂ ਦੇ ਖਿਲਾਫ਼ ਕਾਰਵਾਈ ਕਰਨੀ ਬਹੁਤ ਔਖੀ ਹੋ ਰਹੀ ਸੀ। ਪੁਲਿਸ ਦੀ ਰੇਡ ਪੈਨ ਕਰਕੇ ਰਾਜਗੁਰੂ ਸੁਖਦੇਵ ਅਤੇ ਉਸਦੇ ਹੋਰ ਸਾਥੀ ਫੜੇ ਗਏ ਅਤੇ ਉਹਨਾਂ ਨੂੰ ਲਾਹੌਰ ਸੈਂਟਰਲ ਜੇਲ੍ਹ ਵਿੱਚ ਰੱਖਿਆ ਗਿਆ। ਜੇਲ੍ਹ ਵਿੱਚ ਕੈਦ ਹੋਣ ਦੇ ਬਾਵਜੂਦ ਵੀ ਸਮਾਂ ਭਗਤ ਸਿੰਘ ਦੇ ਪੱਖ 'ਚ ਸੀ, ਪਰ ਕਹਿੰਦੇ ਨੇ ਕਿ ਜੇ ਇੱਕ ਵੀ ਕੜੀ ਕਮਜ਼ੋਰ ਹੋਵੇ ਤਾਂ ਪੂਰੀ ਜ਼ੰਜੀਰ ਟੁੱਟ ਜਾਂਦੀ ਹੈ, ਅਤੇ ਉਹੀ ਹੋਇਆ ਜਿਹਦਾ ਡਰ ਸੀ। ਭਗਤ ਸਿੰਘ ਦਾ ਇੱਕ ਸਾਥੀ ਜੈ ਗੋਪਾਲ ਅੰਗਰੇਜ਼ੀ ਹਕੂਮਤ ਤੋਂ ਡਰਦਾ ਹੋਇਆ ਸਰਕਾਰੀ ਗਵਾਹ ਬਣ ਕੇ ਅਦਾਲਤ ਵਿੱਚ ਪੇਸ਼ ਹੋ ਗਿਆ, ਪਰ ਸਿਰਫ ਇੱਕ ਗਵਾਹ ਦੀ ਗਵਾਹੀ ਕਾਫੀ ਨਹੀਂ ਸੀ। ਅੰਗਰੇਜ਼ਾਂ ਕੋਲ ਜਦੋਂ ਕੋਈ ਹੋਰ ਚਾਰਾ ਨਾ ਰਿਹਾ ਤਾਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਭਗਤ ਸਿੰਘ ਤੋਂ ਖੁਦ ਉਸਦੇ ਗੁਨਾਹ ਕਬੂਲ ਕਰਵਾਏ ਜਾਣ। ਜੇਲ੍ਹ ਵਿੱਚ ਇੱਕ ਕੈਦੀ ਮਰ ਗਿਆ। ਭਗਤ ਸਿੰਘ ਨੇ ਵੇਖਿਆ ਕਿ ਕੈਦੀਆਂ ਨਾਲ ਤਾਂ ਜਾਨਵਰਾਂ ਤੋਂ ਵੀ ਮਾੜਾ ਸਲੂਕ ਕੀਤਾ ਜਾਂਦਾ ਹੈ। ਉਸਨੇ ਕੈਦੀਆਂ ਦੇ ਹੱਕ ਵਿੱਚ ਭੁੱਖ ਹੜਤਾਲ ਕੀਤੀ, ਹਰ ਕੋਸ਼ਿਸ਼ ਕੀਤੀ, ਪਰ ਹਕੂਮਤ ਉਸ ਦੇ ਅੱਗੇ ਹਾਰ ਗਈ ਅਤੇ ਆਖਰ ਹਕੂਮਤ ਨੂੰ ਉਸ ਦੀ ਗੱਲ ਮੰਨਣੀ ਹੀ ਪਈ ਅਤੇ 5 ਅਕਤੂਬਰ 1929 ਨੂੰ ਉਹਨਾਂ ਦੀ ਭੁੱਖ ਹੜਤਾਲ ਖਤਮ ਹੋ ਗਈ। ਉਸ ਤੋਂ ਬਾਅਦ ਭਗਤ ਸਿੰਘ ਨੇ ਅਦਾਲਤ ਵਿੱਚ ਨਾ ਜਾਣ ਦਾ ਫੈਸਲਾ ਕੀਤਾ, ਕਿਉਂਕਿ ਉਸਨੂੰ ਪਤਾ ਸੀ ਕਿ ਕੋਰਟ ਵਿੱਚ ਝੂਠ ਬੋਲਿਆ ਜਾਵੇਗਾ, ਝੂਠ ਸੁਣਿਆ ਜਾਵੇਗਾ ਅਤੇ ਝੂਠ ਹੀ ਲਿਖਿਆ ਜਾਵੇਗਾ। ਆਖਿਰ 27 ਅਕਤੂਬਰ 1930 ਨੂੰ ਭਗਤ ਸਿੰਘ ਨੂੰ ਲਾਹੌਰ ਕੋਰਟ ਨੇ ਫਾਂਸੀ ਦੀ ਸਜ਼ਾ ਦਾ ਹੁਕਮ ਦਿੱਤਾ, ਜੋ ਕਿ 24 ਮਾਰਚ 1931 ਨੂੰ ਦਿੱਤੀ ਜਾਣੀ ਸੀ। 24 ਮਾਰਚ, ਜੋ ਕਿ ਭਗਤ ਸਿੰਘ ਦੀ ਫਾਂਸੀ ਦਾ ਦਿਨ ਸੀ, ਉਹਦੇ ਵਿੱਚ ਸਿਰਫ ਇੱਕ ਰਾਤ ਦਾ ਫਰਕ ਬਾਕੀ ਸੀ। 23 ਮਾਰਚ 1931 ਸ਼ਾਮ ਦਾ ਵਕਤ, ਲਾਹੌਰ ਜੇਲ੍ਹ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੀ ਭੀੜ। ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੰਗਰੇਜ਼ੀ ਹਕੂਮਤ ਦਾ ਹੁਕਮ ਆਇਆ ਕਿ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਫਾਂਸੀ ਅੱਜ ਹੀ, ਮਤਲਬ 23 ਮਾਰਚ 1931 ਨੂੰ ਦਿੱਤੀ ਜਾਵੇ। ਹਕੂਮਤ ਦੇ ਹੁਕਮ ਸੁਣ ਕੇ ਜੇਲਰ ਤੱਕ ਤੇ ਵੀ ਹੱਥ ਕੰਬਣ ਲੱਗ ਪਏ। ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਫਾਂਸੀ ਲਈ ਲਿਜਾਇਆ ਜਾ ਰਿਹਾ ਸੀ। ਆਜ਼ਾਦੀ ਦੇ ਪਰਵਾਨੇ ਖੁਸ਼ੀ ਖੁਸ਼ੀ ਮੌਤ ਵੱਲ ਜਾ ਰਹੇ ਸਨ। ਗਮ ਕੀ ਹੁੰਦਾ ਕਿਸੇ ਨੂੰ ਪਤਾ ਹੀ ਨਹੀਂ ਸੀ। ਉਹਨਾਂ ਦੇ ਚਿਹਰਿਆਂ ਦੀ ਚਮਕ ਵੇਖਣ ਵਾਲੀ ਸੀ। ਤਿੰਨਾਂ ਤੋਂ ਆਖਰੀ ਵਾਰ ਇੱਛਾ ਪੁੱਛੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਪਹਿਲੀ ਅਤੇ ਆਖਰੀ ਇੱਛਾ ਤਾਂ ਇਨਕਲਾਬ ਹੀ ਸੀ, ਜੋ ਉਹ ਪੂਰੀ ਨਹੀਂ ਕਰ ਸਕਦੇ, ਪਰ ਫਿਰ ਵੀ ਜੇ ਉਹ ਮੌਕਾ ਦੇਣ ਤਾਂ ਤਿੰਨਾਂ ਦੇ ਹੱਥ ਖੋਲ੍ਹ ਦਿੱਤੇ ਜਾਣ, ਕਿਉਂਕਿ ਉਹ ਤਿੰਨੋਂ ਦੋਸਤ ਇੱਕ ਦੂਸਰੇ ਦੇ ਗਲੇ ਮਿਲਣਾ ਚਾਹੁੰਦੇ ਸਨ।
ਤਿੰਨਾਂ ਦੇ ਹੱਥ ਖੋਲ ਦਿੱਤੇ ਗਏ। ਤਿੰਨੋਂ ਦੋਸਤ ਇੱਕ ਦੂਸਰੇ ਦੇ ਗਲੇ ਮਿਲੇ ਅਤੇ ਦੁਬਾਰਾ ਫਾਂਸੀ ਦਾ ਰੱਸਾ ਚੁੰਮਿਆ ਅਤੇ ਨਾਅਰੇ ਲਾਏ, ਇਨਕਲਾਬ ਜ਼ਿੰਦਾਬਾਦ। ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਹੱਥ ਦੁਬਾਰਾ ਬੰਨੇ ਗਏ ਅਤੇ ਮੂੰਹ ਉੱਪਰ ਕਾਲਾ ਕੱਪੜਾ ਪਾ ਦਿੱਤਾ ਗਿਆ। ਜਲਾਦ ਨੂੰ ਫਾਂਸੀ ਦਾ ਇਸ਼ਾਰਾ ਕੀਤਾ ਗਿਆ। ਕੰਬਦੇ ਹੋਏ ਹੱਥਾਂ ਨਾਲ ਜਲਾਦ ਨੇ ਫਾਂਸੀ ਲਗਾ ਦਿੱਤੀ। ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਸ਼ਹੀਦੀ ਪਾ ਕੇ ਇਸ ਦੁਨੀਆਂ ਤੋਂ ਜਾ ਚੁੱਕੇ ਸਨ, ਪਰ ਉੱਥੇ ਖੜ੍ਹੇ ਹਰ ਇੱਕ ਅੰਗਰੇਜ਼ ਅਤੇ ਅੰਗਰੇਜ਼ੀ ਹਕੂਮਤ ਦੇ ਨੰਬਰਦਾਰਾਂ ਦੇ ਕੰਨਾਂ ਵਿੱਚ ਇੱਕ ਹੀ ਸ਼ਬਦ ਗੂੰਜ ਰਿਹਾ ਸੀ, ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ।